जी सत श्री अकाल सारिਆਂ ਨੂੰ ਤੁਹਾਡਾ ਸਾਰਿਆਂ ਦਾ ਵੈਲਕਮ ਹੈ ਜੀ ਆਪਣੇ ਚੈਨਲ ਤੇ। ਤੇ ਬਸ ਹੁਣ ਅਸੀਂ ਵਿਸਾਖੀ ਦੇ ਮੇਲੇ ਤੇ ਜਾਣ ਦੀ ਤਿਆਰੀ ਕਰਦੇ ਸੀ ਤੇ ਪਹਿਲਾਂ ਨਾ ਅਸੀਂ ਘਰ ਦੇ ਕੰਮ ਧੰਦੇ ਕਰਨੇ ਸੀ। ਬਸ ਸਵੇਰ ਸਾਰੇ ਕੰਮ ਧੰਦੇ ਨਿਬੇੜ ਲਏ ਸੀਗੇ, ਝਾੜੂ ਪੋਛਾ ਲਗਾਉਣ ਦੇ ਤਾਂ। ਪਰ ਜਿਹੜਾ ਰੋਟੀ ਬਣਾਉਣੀ ਸੀ ਤੇ ਖਾਣੀ ਸੀ ਤੇ ਬਸ ਇੱਕ ਦੋ ਹੋਰ ਨਿੱਕੇ ਮੁੰਡੇ ਕੰਮ ਸੀ। ਬੀਬੀ ਕਹਿੰਦੀ 9:30 ਵਾਲੀ ਬੱਸ ਨੂੰ ਚੱਲਾਂਗੇ ਤੇ ਬੱਸ ਆਉਣ ਵਾਲੀ ਸੀ। ਕਈ ਟੀਕੇ ਲਾਏ ਆ। ਹਾਂ ਫਿਰ ਇੱਕ ਟੀਕੇ ਦੇ ਵਿੱਚ 2-3 ਦਵਾਈਆਂ ਮਿਕਸ ਕਰਕੇ ਲਾ ਦਿੰਦੇ ਆ ਸਾਰੇ ਕਾਸੇ ਤੋਂ ਬਾਅਦ। ਹਾਜ਼ਮੀ ਬੁਖਾਰ ਹੋ ਗਿਆ ਨਾ 3 ਟੀਕੇ ਹੱਥ ਚ ਲਈ ਬੈਠਾ। ਤੇ ਇੱਧਰ ਮੈਂ ਬੀਬੀ ਦੀ ਵੀਡੀਓ ਬਣਾਈ ਸੀਗੀ ਜੀ। ਮੈਂ ਵੀਡੀਓ ਥੋੜ੍ਹੀ ਜਿਹੀ ਤੇਜ਼ ਕਰਤੀ। ਬੀਬੀ ਰੋਟੀਆਂ ਬਣਾ ਰਹੀ ਸੀ। ਮੈਂ ਬੀਬੀ ਨੂੰ ਆਉਣ ਸਾਰ ਹੀ ਕਹਿਤਾ, ਜਦੋਂ ਅਸੀਂ ਬੱਸ ਤੋਂ ਆ ਗਏ ਉਤਰੇ ਸ਼ਾਮ ਜੀ ਨੂੰ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਸੀ। ਮੈਂ ਕਿਹਾ ਬੀਬੀ ਤੇਰੇ ਹੱਥ ਦੀ ਦਾਲ ਹੁੰਦੀ ਹੈ ਨਾ ਜਿਹੜੀ, ਮੈਂ ਕਿਹਾ ਆਪਾਂ ਕਿੰਨੀ ਮਰਜ਼ੀ ਅਸੀਂ ਕੋਸ਼ਿਸ਼ ਕਰ ਲਈਏ ਸਾਡੇ ਤੋਂ ਬਣਦੀ ਨਹੀਂ। ਅਤੇ ਮੈਂ ਕਿਹਾ ਬਸ ਕਿਸਮਤ ਨਾਲ ਹੀ ਮਤਲਬ ਇੰਨੇ ਟਾਈਮ ਬਾਅਦ ਆਇਆ ਜਾਂਦਾ ਜਦੋਂ। ਅਤੇ ਤੇਰੇ ਹੱਥ ਦੀ ਰੋਟੀ ਖਾ ਲੈਂਦੇ। ਫਿਰ ਬੀਬੀ ਮੈਨੂੰ ਹੱਸਣ ਲੱਗ ਗਈ, ਤੂੰ ਤਾਂ ਮੇਰੇ ਹੱਥ ਦੀਆਂ ਖਾ ਲੇਂਗੀ। ਕਹਿੰਦੀ ਮੈਂ ਕਿਹਦੇ ਹੱਥ ਦੀਆਂ ਖਾਵਾਂ। ਫਿਰ ਮੈਂ ਬੀਬੀ ਨੂੰ ਕਿਹਾ ਨਹੀਂ ਬੀਬੀ ਤੂੰ ਵੀ ਮਤਲਬ ਵੀ ਮੈਂ ਵੀ ਰੋਟੀਆਂ ਬਣਾਉਣੀਆਂ, ਤੂੰ ਮੇਰੇ ਹੱਥ ਦੀਆਂ ਰੋਟੀਆਂ ਪੱਕੀਆਂ ਪਕਾਈਆਂ ਰੋਟੀਆਂ ਵੀ ਤੂੰ ਵੀ ਖਾ ਨਾ, ਸੌਖ ਲੈ ਰੋਟੀਆਂ ਦਾ ਪੱਕੀਆਂ ਦਾ। ਅਤੇ ਫਿਰ ਸ਼ਾਮ ਨੂੰ ਮੈਂ ਰੋਟੀਆਂ ਬਣਾਈਆਂ ਸੀ, ਪਰ ਸੁਬਾਹ ਮੱਲੋ ਮੱਲੀ ਬੀਬੀ ਕਹਿੰਦੀ ਨਹੀਂ ਮੈਂ ਹੀ ਬਣਾਉਂਗੀ ਰੋਟੀ। ਕਈ ਦਿਨਾਂ ਦਾ ਮਹਾ ਮੈਂ ਚੰਗੀ ਭਲੀ ਵਧੀਆ ਨੀਰਾ ਖਾਦਾ ਵਧੀਆ ਕੀਤਾ। ਮੇਰਾ ਇੰਨੀ ਲੈ ਇੰਨੇ ਪੈਸੇ ਲੱਗ ਗਏ ਸੀ। ਮੈਂ ਉੱਧਰ ਰੱਖ ਦੇ ਢੱਕ ਦੇ ਇਹਨੂੰ, ਮੈਂ ਮੱਖੀਆਂ ਨਾ ਡਿੱਗ ਪੈਣ। ਬੋਝ ਕੇ ਢੱਕ ਦੇ ਉੱਤੋਂ। ਹਰ ਰੋਟੀ ਖਾਣੀ ਆ ਪੁੱਤ, ਖਵਾਵਾਂ ਹੈ ਰੋਟੀ ਖਵਾਵਾਂ। ਹਾਂ ਪੱਕ ਗਈ ਤਾਂ ਹੀ ਕਿਹਾ ਵੀ ਖਾ ਲਾ। ਆਏ ਕਰ ਸੋਨੀ। ਹਾਂ ਜਿਹੜੀ ਡੰਡੀ ਵਾਲੀ ਬਾਟੀ ਆ ਤੇ ਉਹਦੇ ਚ ਪਾ ਕੇ ਦਾਲ ਤੱਤੀ ਕਰ ਲਿਆ। ਆਹ ਹਾਂ ਉੱਥੇ ਗੈਂਚ ਤੇ ਰਾਤ ਵਾਲੀ ਦਾਲ ਹੀ ਹੈ ਨਾ। ਹਾਂ ਹਾਂ ਇਹ ਉਹਦੇ ਚ ਪਾ ਕੇ ਕਰ ਲਿਆ ਤੱਤੀ ਸਮਾਰ ਕੇ। ਠੀਕ ਹੈ। ਜੇ ਇੱਕ ਗੰਢਾ ਹੋਰ ਪਾਉਣਾ ਵਿੱਚ ਉਹਨੇ ਪਾ ਲੈ। ਤੜਕਾ ਨਾ ਵਧੀਆ ਸਵਾਦ ਬਣੀ ਸੀ ਰਾਤ। ਚੱਲ ਪਾ ਲਾ ਕੇ ਰਨੇ ਪਾਣੀ ਦਾ ਗਲਾਸ ਪਾ ਲਈ ਇੱਕ। ਵੇਲਾ ਚੱਲਾ ਬੀਬੀ। ਹਾਂ ਮੇਲੇ ਦੀ ਚੱਲਾਂਗੇ। ਆਏ ਕਰਾਂਗੇ ਜੇ ਲੰਗਰ ਦੀ ਬੁਰਕੀ ਛਕਣੀ ਹੈ ਲੰਗਰ ਚ ਵੀ ਛਕਾ ਕੇ ਲਿਆਉਂ ਤੁਹਾਨੂੰ। ਮੇਠੋ ਬਾਲਾ ਫਿਰ ਉੱਥੇ ਲੰਗਰ ਚ ਵੀ ਖਾਇਆ ਮੰਗੇ। ਮਿੱਠਾ ਨੂੰ ਨਹੀਂ ਪਾਉਣਾ ਕਿ ਕਾਲੀਆਂ ਮਿਰਚਾਂ ਲੱਸੀ 'ਚ। ਇਹ ਕਿਉਂ ਲਈ ਆਉਂਦੀ ਆ? ਉਹ ਸੀਤੀ ਵਾਲਾ ਲਿਆ ਚੱਕ ਕੇ ਉਰਲੇ ਪਾਸੇ ਆ ਜਿਹੜੀ ਜਿਹਦੇ ਵਿੱਚ ਨਿੱਕਾ ਜਿਹਾ ਚਮਚਾ ਅੱਛਾ ਹੈ। ਕਾਲਾ ਨੂਣ ਹੈ, ਹੋਰ ਕਾਲਾ ਨੂਣ ਮਿਰਚ ਚਿੱਟਾ ਨਹੀਂ ਪਾਉਣਾ। ਐਸੀ ਗਾ ਔਰ ਦੁੱਧੀ ਚੱਕੀ। ਅੱਛਾ ਆਹ ਕਾਂਚ ਦੀ ਸੀਸੀ ਜੀ। ਬੀਬੀ ਦੇਖ ਲਾ ਅੱਜ ਕੱਲ੍ਹ ਮਕਾਨ ਵਾਲੇ ਲੋਕਾਂ ਨੇ ਵੀ ਆਏ ਕੋਠੀਆਂ ਕਾਠੀਆਂ ਵੀ ਰਸੋਈ ਚ ਅਗਲਾ ਉੱਥੇ ਸਾਰਾ ਸਮਾਨ। ਤੇ ਆਹ ਜਿਹੜੇ ਹੁਣ ਪੁਰਾਣੇ ਘਰ ਆ ਇੱਥੇ ਮੈਂ ਕਹਿੰਦੀ ਤੁਹਾਡੇ ਘਰ ਤਾਂ ਵੀ ਬੰਦੇ ਦੀ ਐਕਸਰਸਾਈਜ਼ ਹੋ ਜਾਂਦੀ ਤੁਰੇ ਫਿਰਦੇ ਦੀ ਹਨਾ। ਉੱਥੇ ਨੂਣ ਚੱਕ ਲਿਆਂਦਾ, ਉੱਥੇ ਮਸਾਲਾ ਚੱਕ ਲਿਆਂਦਾ, ਉੱਥੇ ਚੀਜ਼ ਚੱਕ ਲਿਆਂਦੀ। ਤਾਂ ਹੀ ਤਾਂ ਮੈਂ ਕਹਿ ਦਿੰਦੀ ਆ ਮੈਂ ਤੋਰਾ ਫੇਰਾ ਮੈਂ ਕਿਹੜਾ ਬੈਠੀ ਰਹੀ। ਹਾਂ ਹੁਣ ਜਿਹੜੇ ਅੱਜ ਕੱਲ੍ਹ ਮਕਾਨ ਪਾਣੇ ਬੰਦ ਬੰਦ ਉਹ ਸਾਰਾ ਕੁਛ ਤਾਂ ਕੋਲੇ ਪਿਆ ਹੁੰਦਾ ਅਗਲੇ ਦੇ। ਤੋਰਾ ਫੇਰਾ ਕਿੱਥੋਂ ਹੋਵੇ ਤੇ ਹੋਰ। ਬਸ ਇੱਕ 2 ਚਮਚੇ ਪਾ ਲੈ ਕਿ ਵੱਧ ਪਾਣਾ? ਪਾ ਲੈ ਇੱਕ ਹੋਰ। ਬਸ ਬਸ ਪਾਣੀ ਪਾ ਲੈ। ਘੁੱਟ ਪਾ ਲਿਆ ਪਾਣੀ ਤਾਂ ਪਾਉਣੀ ਹੈ। ਚੱਲ ਬਸ।
थाल च धर लो पुत्त रोटी ਉਹ ਬੜੀ ਨਹੀਂ ਹੈ ਨੋ ਹੀ ਕਾਲਾ ਨੂਣ ਕਾਲੀ ਮਿਰਚ ਬਹੁਤ ਚੰਗੀ ਆ। ਆਪਣੀ ਕਿੰਨੀ ਚਾਹੀਦੀ ਆਵੜੀ ਕੋਲ ਲੱਤ ਪੜੀ ਹਾਂ ਇੱਥੇ ਪਾ ਲਈ ਸੀ ਮੈਂ ਕਿਹਾ ਫਿਰ ਐਵੇਂ ਭਾਂਡੇ ਹੋਰ ਲਵੇੜਨੇ ਆ ਹਨਾ। थाल चक लिया थाल च रोटी धर ली ਆ ਲੱਸੀ ਮੈਂ ਢੱਕਤੀ ਹਰ ਪਰਾਂ ਨੂੰ ਹਰ ਪਿੱਛੇ ਨੂੰ ਥੋੜਾ ਜਿਹਾ थाल च ਪੁੱਤ रोटी ਆਪਾਂ ਇੱਥੇ ਇੱਧਰ ਨੂੰ ਹੋ ਇੱਥੇ ਤੇ ਬਸ ਇਹ ਵੀ ਘਿਓ ਤਾਂ ਬਾਹਲਾ ਨਾ ਪਾਈਏ। मासी चप घट ही खानी है ਚੋਪੜੀ ਰੋਟੀ ਯਾਰ ਕਾਲੀ ਕਾਲੀ ਚ ਤਿਆਰ ਹੋ ਕੇ ਆਇਆ ਇਹ ਨਹੀਂ ਪਤਾ ਬੱਸ ਦਾ ਹਾਰਨ ਹੈ ਕਿ ਕੋਈ ਟਰੱਕ ਦਾ ਹਾਰਨ ਵੱਜੀ ਜਾਂਦਾ ਐ ਨਹੀਂ ਪਤਾ। ਆਲੇ ਲੋਕ ਅੱਜ ਵੀ ਹਜੇ ਜਾਈ ਜਾਂਦੇ ਆ ਭੀੜ ਹੋਊਗੀ ਉੱਥੇ। ਮੇਰੇ ਅੱਖ 'ਚ ਪਤਾ ਨਹੀਂ ਕੀ ਪੈ ਗਿਆ ਉਹਦੀ ਰੜਕੀ ਹੀ ਜਾਂਦਾ ਦੇਖੀ ਵੀ ਕੁਛ ਨਹੀਂ ਬਸ ਆ ਗਈ ਯਾਰ ਭੱਜਿਆ ਤੇ ਮੈਂ ਬੰਦ ਕਰ ਲੂ 1 ਮਿੰਟ 'ਚ ਦੀ। ਤੇ ਇੱਧਰ ਜੀ ਅਸੀਂ ਚੌਂਕ 'ਚ ਉਤਰ ਗਏ ਸੀਗੇ ਬੱਸ ਸਟੈਂਡ 'ਚ ਅਸੀਂ ਉੱਧਰ ਨਹੀਂ ਉਤਰੇ ਸੀਗੇ ਤੇ ਵੀ ਬਾਰੇ ਉਤਰ ਗਏ ਸੀ ਅਸੀਂ। ਤੇ ਇੱਧਰ ਦੀ ਆਪਾਂ ਲੰਘ ਕੇ ਜਾਵਾਂਗੇ। ਇੱਧਰ ਆਊਗਾ ਇਹ ਵੀ ਬਾਜ਼ਾਰ, ਇਹ ਨਵਾਂ ਬਾਜ਼ਾਰ ਬਣ ਗਿਆ ਤਲਵੰਡੀ ਸਾਬੋ 'ਚ। ਜਿਹੜੇ ਮੇਰੇ ਵਿਊਵਰ ਜਿਹੜੇ ਮੈਨੂੰ ਕੁਛ ਤਾਂ ਮੇਲੇ ਤੇ ਮਿਲੇ ਸੀਗੇ ਤੇ ਕੁਛ ਮੇਰੇ ਵਿਊਵਰ ਉਹ ਵੀ ਜਿਹੜੇ ਤਲਵੰਡੀ ਸਾਬੋ ਦੇ ਆ ਉਹ ਤਾਂ ਜਾਣਦੇ ਹੋਣਗੇ ਜਾਂ ਨੇੜੇ ਤੇੜੇ ਦੇ ਆ। ਤੇ ਮੈਂ ਵੀ ਕਾਫੀ ਟਾਈਮ ਬਾਅਦ ਜਦੋਂ ਆਈ ਤੇ ਬੀਬੀ ਨੇ ਮੈਨੂੰ ਦੱਸਿਆ ਵੀ ਇਹ ਬਾਜ਼ਾਰ ਆ ਸਾਰੇ ਚੇਂਜ ਹੋ ਗਿਆ ਇੱਧਰ। ਕਿਹੜੀ ਦੁਕਾਨ ਤੋਂ ਕੱਪੜੇ ਦੇਖ ਕੇ ਗਏ ਸੀ ਬੀਬੀ ਆਪਾਂ ਤੋਂ ਇੱਧਰਲੀ ਸਾਈਡ ਤੋਂ? ਆਹਾ सारे खां ਜਿਹੜਾ ਮੇਰੇ ਕੱਲ ਪਾਇਆ ਸੀ ਸੂਟ ਉਹਦੇ ਨਾਲ ਤੱਕ ਵੀਰੇ ਥੋੜਾ ਜਿਹਾ ਹਲਕਾ ਹੁੰਦਾ ਇਹਦੇ 'ਚ ਨਹੀਂ ਵੀ ਇਹਦੇ ਥੋੜਾ ਜਿਹਾ ਹਲਕਾ ਜਿਹਾ ਹੀ ਹੁੰਦਾ ਹੈ। ਇੱਧਰ ਹੋਏ ਮਾੜਾ ਜਿਹਾ ਆ ਵੀਰੇ ਨਵਾਂ ਕੱਪੜਾ ਆਇਆਗਾ ਇਹ ਕਾਟਨ 'ਚ ਹੈ? ਨਹੀਂ ਇਹ ਵੀ ਰੌਣ ਤੇ ਕੀ ਪ੍ਰਾਈਸ? 150 ਰੁਪਏ ਮੀਟਰ ਹੈ 150 ਰੁਪਏ ਮੀਟਰ। ਕੱਲੀ ਸ਼ਰਟ ਬਣੂ ਇਹਦੀ ਹਨਾ? ਹਾਂਜੀ ਸ਼ਰਟ ਦੇ ਪਲੇਨ ਸਲਵਾਰ ਹਨਾ। ਕੁੜਤੀਆਂ ਇਹਦੇ 'ਚ ਕਿੰਨੀਆਂ ਹੈ? ਕਲਰ ਪੈਂਟ 10 तो 300 दे सारे ਦੇਖੀ ਵੀ ਵਿਆਹ ਸੋਹਣੇ ਆਉਂਦੇ ਹੋਏ ਦੇਖ ਨਾ ਲੱਗੇ ਕੁੜਤੀ। ਸਲਵਾਰਾਂ ਤਾਂ ਵਾਧੂ ਪਈਆਂ ਹਨਾ। ਅਸੀਂ ਗੁਰਦੁਆਰਾ ਸਾਹਿਬ ਜਾਇਆ ਅੱਗੇ ਵੀ ਰੱਖੇ ਨਾ। ਹਾਂ ਉਹ ਤਾਂ ਲੈ ਲਾਂਗੇ। आंदे लमा ਹਾਂ डॉक्टर से केड़े रोज आए जांदा ਹਾਂ ਨਹੀਂ ਇੰਨੀ ਭੀੜ ਤਾਂ ਹੈ ਨਹੀਂ ਅੱਜ। इनके पासे होवांगे खड़ जा